Daily use English words. ਨਿੱਜੀ, personal, personal, ਦਰਜਨ, dozen, dozen, ਸੋਖਣਾ, absorb, absorb, ਪਰਛਾਵਾਂ, shadow, shadow, ਆਮ, ਜਨਰਲ, ਜਨਰਲ, ਆਮ ਤੌਰ 'ਤੇ, ਜਨਰਲੀ, ਜਨਰਲੀ, ਆਸਾਨ, ਸਿੰਪਲ, ਸਿੰਪਲ, ਪੀੜਿਤ, ਵਿਕਟਿਮ, ਵਿਕਟਿਮ, ਪਹਿਨਣਾ, ਵੀਅਰ, ਵੀਅਰ, ਯਾਦ ਰੱਖਣਾ, ਰਿਮੈਂਬਰ, ਰਿਮੈਂਬਰ, ਬਰਫ਼, ਆਈਸ, ਆਈਸ, ਕੀੜੇ ਮਕੌੜੇ, ਇਨਸੈਕਟ, ਇਨਸੈਕਟ, ਸਦਮਾ, ਸ਼ੌਕ, ਸ਼ੌਕ, ਰਾਏ, ਓਪੀਨੀਅਨ, ਓਪੀਨੀਅਨ, ਦੁਖਦਾਈ, ਪੇਨਫੁਲ, ਪੇਨਫੁਲ, ਰਿਚ, ਬੀਅਰ, ਬੀਅਰ, ਛੱਤ ਜਾਂ ਅੰਦਰੂਨੀ ਛੱਤ, ਸੀਲਿੰਗ, ਸੀਲਿੰਗ, ਮੁੱਦਾ, ਇਸ਼ੂ, ਇਸ਼ੂ, ਮਿੰਟ, ਮਿਨਟ, ਮਿਨਟ, ਚੁਣੌਤੀ, ਚੈਲੰਜ, ਚੈਲੰਜ, ਘਰੇਲੂ, ਡੋਮੈਸਟਿਕ, ਡੋਮੈਸਟਿਕ, ਗੁੱਸਾ, ਐਂਗਰ, ਐਂਗਰ, ਰੁਕਾਵਟ, ਬੈਰੀਅਰ, ਬੈਰੀਅਰ, ਸਦੀ, ਸੈਂਚੁਰੀ, ਸੈਂਚੁਰੀ, ਜੇਤੂ, ਚੈਂਪੀਅਨ, ਚੈਂਪੀਅਨ, ਸ਼ੱਕ, ਡਾਊਟ, ਡਾਊਟ, ਸੰਪਾਦਕ, ਐਡੀਟਰ, ਐਡੀਟਰ, ਵਿਦਿਅਕ, ਐਜੂਕੇਸ਼ਨਲ, ਐਜੂਕੇਸ਼ਨਲ, ਖੇਡ, ਗੇਮ, ਗੇਮ, ਮਦਦਗਾਰ, ਹੈਲਪਫੁਲ, ਹੈਲਪਫੁਲ, ਅਸਲ, ਐਕਚੁਅਲ, ਐਕਚੁਅਲ, ਨਰਕ, ਹੈਲ, ਹੈਲ, ਸਵਰਗ, ਹੈਵਨ, ਹੈਵਨ, ਚਮਤਕਾਰ, ਮਿਰੇਕਲ, ਮਿਰੇਕਲ, ਮਨਜ਼ੂਰੀ, ਅਪਰੂਵਲ, ਅਪਰੂਵਲ, ਸ਼ੀਸ਼ਾ, ਮਿਰਰ, ਮਿਰਰ, ਚਿੱਤਰਕਾਰ, ਪੇਂਟਰ, ਪੇਂਟਰ, ਚਿੱਤਰਕਾਰੀ, ਪੇਂਟਿੰਗ, ਪੇਂਟਿੰਗ, ਪਾਬੰਦੀ, ਬੈਨ, ਬੈਨ, ਵਿਅਕਤੀ, ਪਰਸਨ, ਪਰਸਨ, ਖਾਤਾ, ਅਕਾਊਂਟ, ਅਕਾਊਂਟ, ਤੰਬੂ, ਟੈਂਟ, ਟੈਂਟ,